ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਸਾਡੀ ਗੱਡੀ ਹੋ ਗਈ ਸੀਗੀ ਭਾਜੀ ਪੈਂਚਰ ਮਰਿੰਡੇ। ਅੱਜ ਤੁਹਾਨੂੰ ਆਪਾਂ ਇੱਕ ਕੁਦਰਤ ਦਾ ਕ੍ਰਿਸ਼ਮਾ ਦਿਖਾਉਣੇ ਆ। ਆਹ ਦੇਖੋ ਸਫੈਦਾ, ਇੱਕ ਪਾਸਿਓਂ ਸੁੱਕਾ ਹੈ ਇਹ ਸਫੈਦਾ, ਇੱਕ ਪਾਸਿਓਂ ਗਿੱਲਾ ਸਫੈਦਾ। ਠੀਕ ਹੈ ਜੀ, ਇਹ ਹੇਠੋਂ ਲੈ ਕੇ ਉੱਪਰ ਤੱਕ ਇਦਾਂ ਹੀ ਜਾ ਰਿਹਾ, ਸੁੱਕਾ ਗਿੱਲਾ ਸੁੱਕਾ ਗਿੱਲਾ। ਆਹ ਦੇਖੋ ਇਹਦੀਆਂ ਟਾਹਣੀਆਂ ਟੂਣੀਆਂ ਸਾਰਾ ਕੁਝ ਹੀ ਹੈਗਾ ਭਰਾ। ਆਹ ਦੇਖ ਲਓ, ਇਹ ਕੁਦਰਤ ਦਾ ਕ੍ਰਿਸ਼ਮਾ ਜੀ। ਦੇਖ ਲਓ ਜੀ, ਅਗਰ ਆਪਾਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਕੁਦਰਤ ਕੁਝ ਵੀ ਕਰ ਸਕਦੀ ਆ। ਆਹ ਦੇਖ ਲਓ।